बिस्मिल्लाहिर्रहमानिर्रहीम। अल्लाह के नाम से शुरू करता हूँ जो बड़ा मेहरबान नहायत रहम वाला है। जी अस्सलाम वालेकुम जी। वालेकुम सलाम। जी बुजुर्गो आपका नाम? नाम मोहम्मद सदीक। अच्छा मोहम्मद सदीक साहब, केड़ी जगह? चौधरी चाड़ा पिंड, चौधरी चाड़ा पिंड, ज़िला जिला नारोवाल, तहसील भी नारोवाल। ठीक है। अच्छा बुजुर्गो, तुसीं किन्नियां बकरियां रखियां ने इस टाइम? असां ये हुणे ने जानवर कोई 70 क। अच्छा 70 जानवर। 17 जानवर इन्हां दे अंदर बकरियां कितनियां ने और बकरे कितने ने? कोई 8-7 लेले ने जी 8-9 जी ते कोई लेलियां ने 6-7, जी जी। दूजियां कोई 15-16 बकरियां। अच्छा ਇਹਦੇ ਵਿੱਚ ਜ਼ਿਆਦਾ ਕਿਹੜੀ ਨਸਲ ਦੀਆਂ ਬੱਕਰੀਆਂ ਬੱਕਰੇ ਰੱਖੇ ਨੇ ਤੁਸੀਂ? ਇਹ ਹਿਸਾਬ ਨਾਲ ਦੇਸੀ ਨੇ। ਦੇਸੀ ਨੇ। ਅੱਛਾ ਦੇਸੀ ਤੋਂ ਮੁਰਾਦ ਦੋਗਲੀਆਂ ਨੇ ਕਿ ਜਾਂ ਇੱਕ ਜਿਹੜਾ? ਅੱਛਾ ਬੀਤਲ ਕ੍ਰਾਸ। ਅੱਛਾ ਟੈਡੀ ਟੈਡੀ ਵੀ ਨੇ। ਅੱਛਾ ਅੱਛਾ ਕੀ ਮਸ਼ਵਰਾ ਦਿਓਗੇ ਕਿ ਬੀਤਲਸ ਬੱਕਰੀਆਂ ਰੱਖਣੀਆਂ ਜਿਹੜੀਆਂ ਦੇਸੀ ਨੇ, ਪਿਓਰ ਦੇਸੀ ਸਾਹੀਵਾਲ ਦੀਆਂ, ਉਹਨਾਂ 'ਚ ਜ਼ਿਆਦਾ ਫਾਇਦਾ ਵੱਡੀਆਂ 'ਚ ਕਿ ਜਾਂ ਦੋਗਲੀ ਬੱਕਰੀ 'ਚ ਜ਼ਿਆਦਾ ਫਾਇਦਾ? ਵੱਡੀਆਂ 'ਚ। ਵੱਡੀਆਂ 'ਚ ਹਾਂਜੀ ਕਿਉਂ? ਵੱਡੀ ਜ਼ਿਆਦਾ ਬੱਚੇ ਦਿੰਦੀ ਹੈ ਕਿ ਜਾਂ ਕੀ ਵਜ੍ਹਾ ਹੈ? ਹਾਂਜੀ। ਵੱਡੀ ਰੱਖਣ ਦੀ ਕੀ ਵਜ੍ਹਾ ਹੈ? ਉਹ ਜਿਹੜੀ ਕੀਮਤ ਉਹਨਾਂ ਦੀ ਜ਼ਿਆਦਾ ਹੈ। ਠੀਕ ਹੈ। ਹਾਂ, ਇਹਨਾਂ ਦੀ ਕੀਮਤ ਥੋੜੀ ਹੈ। ਅੱਛਾ ਇਹ ਵੱਡੀ ਬੱਕਰੀ ਕਿੰਨੇ ਬੱਚੇ ਦਿੰਦੀ ਹੈ ਇੱਕ ਸਾਲ 'ਚ? ਇਹ ਇਹੋ ਹੀ ਆ ਵੀ ਸਾਲ 'ਚ 2 ਵਾਰੀ ਸੂ ਪੈਂਦੀਆਂ ਨੇ। ਅੱਛਾ ਸਾਲ 'ਚ ਦੋ ਕਿੰਨੇ ਬੱਚੇ ਦਿੰਦੀ ਹੈ ਇੱਕ ਸੂਬੇ 'ਚ? ਕਈ 2 ਦਿੰਦੀਆਂ ਨੇ, ਕਈ ਇਕੱਲਾ ਦਿੰਦੀਆਂ ਨੇ, ਕਈ 3 ਵੀ ਦੇ ਦਿੰਦੀਆਂ ਨੇ। ਜੀ। ਅੱਛਾ ਤੇ ਸਾਰੇ ਤੁਸੀਂ ਜਿਹੜੀਆਂ ਬੱਕਰੀਆਂ ਰੱਖੀਆਂ ਨੇ, ਤੁਸੀਂ ਬੱਕਰੀਆਂ ਦੀ ਬਰੀਡ ਬਣਾ ਕੇ ਅੱਗੇ ਵੇਚਣਾ ਚਾਹੁੰਦੇ ਹੋ ਕਿ ਜਾਂ ਦੁੱਧ ਦੀ ਗਰਦਨਾਂ ਰੱਖੀਆਂ ਨੇ? ਨਹੀਂ ਅਸੀਂ ਤੇ ਬੱਚੇ ਹੀ ਪੀਂਦੇ ਨੇ, ਅਸੀਂ ਤੇ ਦੁੱਧ ਦਾ ਤਾਂ ਕੋਈ ਨਹੀਂ ਚਾਹੁੰਦੇ। ਨਹੀਂ ਬੱਕਰੀਆਂ ਦਾ ਦੁੱਧ ਵੇਚਣ ਵਾਸਤੇ ਕੰਮ ਕਰ ਰਹੇ ਹੋ ਬੱਕਰੀਆਂ ਦਾ ਕਿ ਜਾਂ ਅੱਗੇ ਲੇਲੇ ਵਗੈਰਾ? ਨਹੀਂ ਲੈ ਲਿਆ ਲੁਲਿਆ ਵਾਸਤੇ। ਅੱਛਾ ਬੱਕਰੇ ਵਗੈਰਾ ਵੇਚਣ ਵਾਸਤੇ। ਹਾਂ। ਅੱਛਾ ਮੈਕਸਿਮਮ ਇੱਕ ਬੰਦੇ ਦਾ ਗੁਜ਼ਾਰਾ, ਇੱਕ ਫੈਮਿਲੀ ਦਾ ਗੁਜ਼ਾਰਾ ਕਿੰਨੀਆਂ ਬੱਕਰੀਆਂ ਹੋਣ ਤੇ ਹੋ ਸਕਦਾ? ਉਹ ਤੇ ਜੀ ਹੁਣ ਭਾਵੇਂ 20 ਹੋਣ ਫਿਰ ਵੀ ਹੋ ਸਕਦਾ, ਜੇ 40 ਹੋਣ ਫਿਰ ਵੀ ਹੋ ਸਕਦਾ, 10 ਹੋਣ ਫਿਰ ਵੀ ਹੋ ਸਕਦਾ, 5 ਹੋਣ ਫਿਰ ਵੀ ਹੋ ਸਕਦਾ। ਅੱਛਾ ਕੀ ਸਮਝਦੇ ਹੋ ਕਿ 30 ਤੋਂ 40 ਬੱਕਰੀਆਂ ਰੱਖ ਲਈਆਂ ਜਾਣ ਤੇ ਇੱਕ ਬੰਦੇ ਦਾ ਹੋਰ ਕੋਈ ਕਾਰੋਬਾਰ ਨਾ ਹੋਵੇ ਤੇ ਉਹਦਾ ਗੁਜ਼ਾਰਾ ਹੋ ਸਕਦਾ ਹਾਂਜੀ ਸਿਰਫ ਬੱਕਰੀਆਂ ਤੇ? ਬੱਕਰੀਆਂ ਦਾ। ਠੀਕ ਹੈ। ਅੱਛਾ ਤੇ ਅਗਰ ਕਿਸੇ ਬੰਦੇ ਨੇ ਬੱਕਰੀਆਂ ਦਾ ਇੱਕ ਕੰਮ ਸ਼ੁਰੂ ਕਰਨਾ ਹੈ ਤੇ ਕਿੰਨੀਆਂ ਕੁ ਬੱਕਰੀਆਂ ਤੋਂ ਕੀਤਾ ਜਾਵੇ? ਭਾਵੇਂ ਇੱਕ ਬੱਕਰੀ ਤੋਂ ਹੀ ਵੱਧ ਜਾਂਦੀਆਂ ਨੇ। ਸਹੀ ਹੈ। ਅੱਛਾ ਤੁਹਾਨੂੰ ਕਿੰਨਾ ਅਰਸਾ ਹੋ ਗਿਆ ਬੱਕਰੀਆਂ ਦੀ ਇਹ ਫਾਰਮਿੰਗ ਕਰਦੇ ਆ? ਸਾਨੂੰ ਕੋ ਹੋ ਹੀ ਗਏ ਨੇ ਕੋਈ 30-40 ਸਾਲ। ਅੱਛਾ 30-40 ਸਾਲ, ਮਾਸ਼ਾਅੱਲਾ ਜੀ ਕਾਫੀ ਤਜਰਬਾ ਤੁਹਾਡਾ 30 ਤੋਂ 40 ਸਾਲ। ਅੱਛਾ ਇਹ ਦੱਸੋ ਕਿ ਬੱਕਰੇ ਨੂੰ ਅਗਰ ਖੁਸ਼ਕੀ ਹੋ ਜਾਵੇ ਔਰ ਬਾਲ ਝੜਨਾ ਸ਼ੁਰੂ ਹੋ ਜਾਣ, ਉਹਦੇ ਵਾਸਤੇ ਕੋਈ ਦੇਸੀ ਟੋਟਕਾ ਦੱਸੋ। ਟੋਟਕਾ ਉਹ ਤੇ ਇਹੋ ਹੀ ਆ ਵੀ ਉਹਦੇ ਮਿਸਾਲ ਦਵਾਈ ਹੈ ਨਾ ਡਾਕਟਰਾਂ ਕੋਲੋਂ ਲੈ ਕੇ ਤੇ ਕਰੀਦਾ ਵਾ, ਮਿਸਾਲ ਜੋ ਵੀ ਕਰਨਾ ਹੋਵੇ। ਇਹਨਾਂ ਦੇ ਆਪਣੀ ਟੋਟਕੇ ਕੋਈ ਨਹੀਂ ਹੈ। ਅੱਛਾ ਜ਼ਾਤੀ ਟੋਟਕਾ ਕੋਈ ਨਹੀਂ ਹੈ? ਨਹੀਂ। ਅੱਛਾ ਕੋਈ ਐਸੀ ਮਸ਼ਹੂਰ ਕੋਈ ਬਿਮਾਰੀ ਦੱਸ ਦਿਓ ਜਿਸ ਤਰ੍ਹਾਂ ਕਿ ਸਾਡੇ ਡਾਕਟਰ ਹਜ਼ਰਾਤ ਲੋਕ ਕਹਿੰਦੇ ਨੇ PPR ਦੀ ਜਾਂ ETV ਦੀ ਇਹ ਬਿਮਾਰੀਆਂ ਅਟੈਕ ਕਰਦੀਆਂ ਨੇ, ਤੇ ਕੋਈ ਤੁਹਾਡੀ ਨਜ਼ਰ ਜਿਹੜੀ 30-40 ਸਾਲ ਦੇ ਦੌਰਾਨ ਗੁਜ਼ਰੀ ਹੋਏ ਕਿ ਜਿਹੜੀ ਬੱਕਰੀਆਂ ਵਾਸਤੇ ਬਹੁਤ ਖਤਰਨਾਕ ਚੀਜ਼ ਉਹ ਕੀ ਹੈ? ਉਹ ਅਸੀਂ ਤਾਂ ਜੀ ਕਦੀ ਨਹੀਂ ਗੌਰ ਕੀਤੀ ਤੇ ਨਾ ਕਦੀ। ਜਿਹੜੇ ਮਰੋੜ ਲੱਗਦੇ ਨੇ ਇਹਨਾਂ ਨੂੰ ਸਰਦੀਆਂ ਗਰਮੀਆਂ। ਆਹੋ ਉਹ ਲੱਗ ਜਾਂਦੀ ਹੈ, ਇਹਨਾਂ ਨੂੰ ਵਾਹ ਲੱਗ ਜਾਂਦੀ ਏ। ਕੋਈ ਸ਼ੈ ਖਾਣ, ਦਾਣੇ ਖਾਣ ਫਿਰ ਵੀ ਵਾਹ ਲੱਗ ਜਾਂਦੀ ਹੈ, ਕੋਈ ਐਸਾ ਪੱਠਾ ਖਾਣ ਫਿਰ ਵੀ ਵਾਹ ਲੱਗ ਜਾਂਦੀ ਹੈ। ਅੱਛਾ ਜਿਹੜੀਆਂ 40 ਤੋਂ 50 ਬੱਕਰੀਆਂ ਤੁਸੀਂ ਰੱਖੀਆਂ ਹੋਈਆਂ ਨੇ, ਇਹਦੇ ਵਾਸਤੇ ਕੋਈ ਲੈਦਾ ਤੂੰ ਜ਼ਮੀਨ ਰੱਖੀ ਹੈ ਬੱਕਰੀਆਂ ਪਾਲਣ ਵਾਸਤੇ ਕਿ ਜਾਂ ਸਿਰਫ ਚਰਾਈ ਤੇ ਡਿਪੈਂਡ ਕੀਤਾ ਜਾਂਦਾ? ਨਹੀਂ ਚਰਾਈ ਤੇ ਹੀ। ਅੱਛਾ ਚਰਾਈ ਬੜੀ ਜ਼ਿਆਦਾ ਬਿਹਤਰ ਰਹਿੰਦੀ ਹੈ ਕਿ ਜਾਂ ਡੰਗਰ ਇਸ ਜਾਨਵਰ ਨੂੰ ਇੱਕ ਫਾਰਮ ਦੀ ਸੂਰਤ 'ਚ ਬੰਨ੍ਹ ਕੇ? ਇਹ ਚਰਾਈ ਦੀਆਂ ਹੀ ਬਹੁਤੀਆਂ ਮਾਲਕ ਨੇ। ਠੀਕ ਹੈ ਜੀ। ਅੱਛਾ ਇੱਕ ਬੱਕਰੀ ਨੂੰ, ਅਗਰ ਇੱਕ ਬੱਕਰੇ ਨੂੰ ਜਾਂ ਬੱਕਰੀ ਨੂੰ ਮਾਸ਼ਾਅੱਲਾ 30 ਤੋਂ 40 ਸਾਲ ਹੋ ਗਏ ਨੇ ਫਾਰਮਿੰਗ ਕਰਦੇ ਆਇਆ, ਈਦ ਵਾਸਤੇ ਬੱਕਰਾ ਤਿਆਰ ਕਰਨਾ ਹੋਵੇ ਤੇ ਸਰ ਕਿਹੜੀ ਕਿਹੜੀ ਖੁਰਾਕ ਉਹਦੇ ਵਾਸਤੇ ਬੜੀ ਕੰਫਰਟੇਬਲ ਰਹਿੰਦੀ ਹੈ? ਉਹਨੂੰ ਜੀ ਉਹ ਤੇ ਆਪਣੀ ਫਸਲੀ ਦੀ ਗੱਲ ਹੈ, ਕੋਈ ਕਣਕ ਚਾਰ ਲਏ, ਕੋਈ ਛੋਲੇ ਚਾਰ ਲਏ, ਕੋਈ ਦਾਲ ਚਾਰ ਲਏ, ਮਿਸਾਲ ਇਹੋ ਹੀ ਖੁਰਾਕਾਂ ਨੇ ਇਹਨਾਂ ਦੀਆਂ। ਨਹੀਂ ਸਭ ਤੋਂ ਅੱਛੀ ਖੁਰਾਕ ਦੱਸੋ ਤੁਹਾਡੇ ਜ਼ਿਹਨ ਦੇ ਮੁਤਾਬਕ ਕੀ ਹੈ ਉਹਦੇ ਵਾਸਤੇ? ਫੀਡ ਦੇ ਮੁਤਲਕ ਪੁੱਛਣਾ ਚਾਹ ਜੀ ਸਾਡੀ ਉਹ ਤੇ ਫਿਰ ਦਾਲ ਹੀ ਹੈ ਨਾ ਇਹਨਾਂ ਦੀ, ਚਨੇ ਦੀ ਦਾਲ। ਚਣੇ ਦੀ ਦਾਲ। ਚਨੇ ਦੀ ਦਾਲ। ਅੱਛਾ ਇੱਕ ਬੱਕਰੇ ਨੂੰ ਕਿੰਨੀ ਦਿੱਤੀ ਜਾਵੇ ਡੇਲੀ ਹੈ? ਇਹੋ ਹੀ ਕੋਈ ਪਾਇਆ ਸਰ, ਹੋਰ ਕਿੰਨੀ ਕੁ ਦੇਣੀ ਹੈ? ਅੱਛਾ ਇੱਕ ਪਾਓ ਜਾਂ ਅੱਧਾ ਕਿਲੋ? ਜਿਹੜਾ ਤਿਆਰ ਕਰਦੇ ਨੇ ਉਹਦੇ ਅੱਛਾ ਵਾਸਤੇ। ਇਹ ਕਿਤਨੇ ਦਿਨ ਤੱਕ ਇਹ ਕੋਰਸ ਚਲਾਇਆ ਜਾਵੇ? ਹਾਂਜੀ ਇਹੋ ਹੀ ਕੋਈ ਉਦੋਂ ਕੋਈ 10 ਦਿਨ ਪਾਉਂਦੇ ਨੇ ਲੋਕੀ, 10-15 ਦਿਨ, ਮਹੀਨਾ, ਕਈ ਸਾਲ ਸਾਂਭਦੇ ਨੇ, ਪਾਈ ਜਾਂਦੇ ਨੇ। ਠੀਕ ਹੈ। ਅੱਛਾ ਇਸ ਇਲਾਕੇ ਦੀ ਮੁਨਾਸਬਤ ਦੇ ਨਾਲ ਜਿਹੜਾ ਇਲਾਕਾ ਹੈ ਨਾਰੋਵਾਲ ਦਾ ਜਾਂ ਤੁਹਾਡੇ ਇਹ ਦਿਹਾਤੀ ਏਰੀਆ, ਇੱਥੇ ਕਿਹੜੀ ਨਸਲ ਦੀਆਂ ਬੱਕਰੀਆਂ ਜਿਹੜੀਆਂ ਸਹੀ ਤਰੀਕੇ ਨਾਲ ਪਾਲੀਆਂ ਜਾ ਸਕਦੀਆਂ ਨੇ? ਦੋਗਲੀਆਂ। ਇਹ ਦੋਗਲੀਆਂ ਟੈਡੀ। ਦੋਗਲੀਆਂ ਟੈਡੀ। ਹਾਂ।
ਅੱਛਾ, ਇੱਕ ਟੈਡੀ ਜਾਂ ਦੋਗਲੀ ਬੱਕਰੀ ਕਿੰਨੇ ਬੱਚੇ ਦਿੰਦੀ ਹੈ ਇੱਕ ਸੂਏ 'ਚ? ਉਹ ਮੈਂ ਤਾਂ ਦੱਸਿਆ ਤੁਹਾਨੂੰ ਵੀ ਕਈ ਤੇ ਦੇਹਰਦੀਆਂ ਨੇ 3 ਵੀ, ਠੀਕ ਹੈ। ਕਈ ਦੇਹਰਦੀਆਂ ਨੇ 2, ਕਈ ਦਿੰਦੀਆਂ ਨੇ 1। 4 ਵੀ ਇਹ ਕੋਈ ਬੱਕਰੀ ਦੀ 2 ਵੀ ਦੇਣੀਆਂ। ਇਹ ਕੋਈ ਬੱਕਰੀ ਦੀ ਜਿਹੜਾ ਨਾ ਉਮਰ ਦਾ ਹਿਸਾਬ ਹੁੰਦਾ ਹੈ ਕਿ ਜਾਂ ਬੱਕਰੀ ਦੀ ਜਿਸਾਮਤ ਦਾ ਹਿਸਾਬ ਹੈ? ਬਸ ਇਹ ਇੱਕ ਨਸਲ ਹੀ ਹੁੰਦੀ ਆ, ਜਿਹੜੀ ਨਸਲ ਬੱਚੇ ਪੋਖ ਲੱਗੋ ਦੀ ਜਿਹੜੀ ਲਾਦ ਹੋਏ ਉਹ ਵੀ ਫਿਰ 2 ਹੀ ਦਿੰਦੀ ਆ, 3 ਤੇ ਕਈ ਦਿੰਦੀਆਂ ਇੱਕੋ ਨੇ। ਅੱਛਾ, ਦੋਗਲੀ ਬੱਕਰੀ ਕਿੰਨਾ ਦੁੱਧ ਦਿੰਦੀ ਹੈ ਤੇ ਦੇਸੀ ਬੱਕਰੀ ਕਿੰਨਾ ਦੁੱਧ ਦਿੰਦੀ ਹੈ? ਆਹ ਕਿਹੜੀਆਂ ਚੋ ਕੇ ਵੇਖੀਆਂ ਨੇ। ਅੱਛਾ, ਤੁਸੀਂ ਵੈਸੇ ਹੀ ਇਹਨਾਂ ਨੂੰ ਬੱਚਿਆਂ ਨਾਲ ਹੀ ਹਾਂ, ਰੱਖਦੇ ਹੋ? ਬੱਚੇ ਹੀ ਪੀਂਦੇ ਨੇ। ਅੱਛਾ, ਬਰੀਡ ਬਣਾਉਣਾ ਹੀ ਤੁਹਾਡਾ ਮਕਸਦ ਆ? ਇਹ ਨਸਲ ਦੇਸੀ ਦੀ ਆ, ਕੁਝ ਵਿੱਚ ਚੋਗਲੀਆਂ ਨੇ। ਆਜੋ ਆਜੋ। ਤੇ ਆਪਣਾ ਦੇਖ ਲਓ। ਅੱਛਾ, ਜਿਹੜੀ ਆ ਬਰਾਊਨ ਹੈ ਇਹ ਕਿਹੜੀ ਨਸਲ ਹੈ? ਹਾਂਜੀ, ਇਹ ਜਿਹੜੀ ਬਰਾਊਨ ਹੈ ਇਹ ਕਿਹੜੀ ਹੈ? ਇਹ ਟੈਡੀ ਅੱਛਾ, ਟੈਡੀ ਹੈ। ਇਹਨੇ ਕਿੰਨੇ ਬੱਚੇ ਦਿੱਤੇ ਹੋਏ ਨੇ? 1। ਅੱਛਾ, ਇਹਨੇ ਇੱਕ ਬੱਚਾ ਦਿੱਤਾ। ਇਹਨੇ ਵੀ 1 ਹੀ ਦਿੱਤਾ। ਅੱਛਾ, ਇਹ ਵੀ ਦੋਗਲੀ ਹੈ? ਨਹੀਂ ਇਹ ਵੀ ਦੋਗਲੀ ਨਹੀਂ, ਦੋਗਲੀ ਆਈ ਜੋੜਾ। ਅੱਛਾ, ਇਹ ਕ੍ਰਾਸ ਹੈਗੀ ਹੈ? ਹੈਂ? ਇਹ ਕ੍ਰਾਸ ਹੈ। ਹਾਂ। ਅੱਛਾ ਜੀ, ਇਹ ਤੁਸੀਂ ਬੱਕਰਾ ਪੂਰਾ ਬਣਾ ਕੇ ਵੇਚਦੇ ਹੋ ਕਿ ਜਾਂ ਛੋਟੇ ਬੱਚੇ ਵੀ ਸੇਲ ਕਰਦੇ ਹੋ? ਨਹੀਂ ਪੂਰਾ ਬੱਕਰਾ ਬਣਾ ਕੇ। ਪੂਰਾ ਬੱਕਰਾ ਬਣਾ ਕੇ, ਛੋਟਾ ਬੱਚਾ ਸੇਲ ਨਹੀਂ ਕਰਦੇ? ਨਹੀਂ। ਅੱਛਾ, ਇਹ ਕ੍ਰਾਸ ਦੀਆਂ ਨੇ। ਇਹਨਾਂ ਦਾ ਕੀ ਹਿਸਾਬ ਕਿਤਾਬ ਹੈ ਕ੍ਰਾਸ ਦਾ? ਹਾਂਜੀ, ਕ੍ਰਾਸ ਦਾ ਕੀ ਹਿਸਾਬ ਕਿਤਾਬ ਹੈ ਇਹਨਾਂ ਦਾ? ਕੀਮਤ ਕੀ ਹੈ ਇਹਨਾਂ ਦੀ? ਨਹੀਂ, ਕ੍ਰਾਸ ਦਾ ਕੀ ਮਤਲਬ, ਕਿਹੜੀ ਨਸਲ ਦੇ ਨਾਲ ਕ੍ਰਾਸ ਹੈ ਇਹਨਾਂ ਦਾ ਕਰਵਾਇਆ ਇਹ ਹੋਇਆ? ਦੇਸੀ ਨੇ। ਦੇਸੀ ਨੇ? ਦੇਸੀ ਤੋਂ ਮੁਰਾਦ ਕਿਹੜੇ ਇਲਾਕੇ ਦੀਆਂ? ਇਹ ਐਸੇ ਇਲਾਕੇ ਦੀ। ਅੱਛਾ, ਇਸੇ ਇਲਾਕੇ ਦੀਆਂ ਦੇਸੀ ਨੇ। ਇਹ ਮਾਸ਼ਾਅੱਲਾ ਕਿੰਨਾ ਕੁ ਵਜ਼ਨ ਕਰ ਜਾਂਦੀ ਹੈ ਇੱਕ ਬੱਕਰਾ? ਇਹ ਪਾਰੀ ਜਾਂਦਾ, ਕਈ ਮਣ ਦੇ ਵੀ ਹੋ ਜਾਂਦੇ ਨੇ। ਅੱਛਾ, ਹਾਂ। ਤੇ ਕਿੰਨੇ ਕੁ ਦਾ ਵਿਕ ਜਾਂਦਾ ਇੱਕ ਬੱਕਰਾ? ਇਹ 25-30 ਹਜ਼ਾਰ ਦਾ। ਅੱਛਾ, 25 ਤੋਂ 30 ਹਜ਼ਾਰ ਦਾ ਇੱਕ ਬੱਕਰਾ ਵਿਕ ਜਾਂਦਾ? ਹਾਂ, ਸਹੀ ਹੈ। ਇਹ ਤੋਂ ਵੱਧ ਨਹੀਂ ਆ ਕਦੀ ਕੋਈ ਵੇਚਿਆ। ਅੱਛਾ, 25 ਤੋਂ 30 ਹਜ਼ਾਰ ਦਾ ਬੱਕਰਾ, 1.5 ਸਾਲ ਦਾ ਦੋਗਦਾ ਤੇ ਕੋਈ ਚੌਗਾ? ਨਹੀਂ ਚੌਗਾ, ਇਹ ਦੋਂਦਾ। ਅੱਛਾ, ਇਹ ਦੱਸੋ ਕਿ ਇੱਕ ਬੱਕਰਾ ਕਿੰਨੀ ਉਮਰ ਦਾ ਹੋਵੇ ਸਹੀ ਤੇ ਫਿਰ ਦੋਂਦਾ ਲੱਗਦਾ? ਸਾਲ 'ਚ। ਅੱਛਾ, 1 ਸਾਲ ਦਾ ਹੋਵੇ ਪੂਰਾ, 12 ਮਹੀਨੇ ਦਾ? ਹਾਂ। ਤੇ ਈਦ ਜਿਹੜੀ ਆ ਨਾ ਵੱਡੀ, ਜੀ, ਉਹਦੇ ਤੇ ਸੂਈ ਹੋਏ ਤੇ ਉਹਦੇ ਤੇ ਜਾ ਕੇ ਦੋਂਦਾ ਲੱਗ ਜਾਂਦਾ। ਅੱਛਾ, ਤੇ ਬੱਕਰਾ ਚੌਗਾ ਕਦੋਂ ਲੱਗਦਾ? ਉਹ ਸਾਲ ਦਾ ਹੀ। ਚੌਗਾ ਵੀ ਸਾਲ ਦਾ ਲੱਗਦਾ? ਨਹੀਂ, ਚੌਗਾ ਨਹੀਂ ਸਾਲ ਦਾ ਲੱਗਦਾ, 1.5 ਸਾਲ ਦਾ। ਅੱਛਾ, ਚੌਗੇ ਦੀ ਉਮਰ ਕਿੰਨੀ ਹੁੰਦੀ ਹੈ? 18 ਮਹੀਨੇ? ਆਹੋ ਜੀ, 18 ਮਹੀਨੇ। 18 ਮਹੀਨੇ। ਅੱਛਾ। ਅੱਛਾ, ਤੁਸੀਂ ਕਦੀ ਕੋਈ ਵੈਕਸੀਨ ਕਰਵਾਈ ਹੈ ਬੱਕਰੀਆਂ ਨੂੰ? ਨਹੀਂ, ਇਹੋ ਪਹਿਲੀ ਹੋਈ ਆ। ਨਹੀਂ, ਪਹਿਲੀ ਤੋਂ ਕੀ ਮੁਰਾਦ? ਵੈਕਸੀਨ ਪਹਿਲੇ ਦੀ ਹੋਈ ਹੈ ਕਿ ਤੁਸੀਂ ਕਰਵਾਉਂਦੇ ਹੋ? ਨਹੀਂ, ਅਸੀਂ ਨਹੀਂ ਕਰਾਈ ਕੋਈ ਵੀ। ਅੱਛਾ, ਇਹ ਬੱਕਰੀਆਂ ਤੁਹਾਨੂੰ ਆਈਡੀਆ ਕਿਹਨੇ ਦਿੱਤਾ ਸੀ ਇਹ ਕਿ ਜਾਂ ਤੁਸੀਂ ਵੈਸੇ ਤੁਹਾਨੂੰ ਸ਼ੌਕ ਸੀ? ਨਹੀਂ, ਸਾਨੂੰ ਵੈਸੇ ਹੀ ਸ਼ੌਂਕ ਸੀ ਰੱਖੀਆਂ। ਅੱਛਾ, ਚਰਾਈ ਵਾਸਤੇ ਸਭ ਤੋਂ ਬਿਹਤਰੀਨ ਖੁਰਾਕ ਕੀ ਹੈ ਇਹਨਾਂ ਦੀ? ਚਰਾਈ 'ਚ ਕੀ ਸ਼ੌਕ ਨਾਲ ਖਾਂਦੀਆਂ ਨੇ? ਪੱਤੇ ਖਾਂਦੀਆਂ ਜਾਂ ਘਾਹ? ਪੱਤੇ ਹੀ ਖਾਂਦੀਆਂ ਨੇ ਬਹੁਤਾ। ਆ ਮਿਸਾਲ ਜਾਮਨ ਦੇ ਖਾ ਲਏ, ਤੂਤਰ ਦੇ ਖਾ ਲਏ, ਤਰੇਕਾਂ ਦੇ ਖਾ ਲੈਣ, ਠੀਕ ਹੈ। ਛਾਂਗ ਛੂੰਗ ਕੇ ਪਾ ਲਈਆਂ ਨੇ। ਪੱਠੇ ਵੀ ਖਾ ਲੈਂਦੀਆਂ ਨੇ। ਅੱਛਾ, ਪੱਠੇ ਵੀ ਖਾ ਲੈਂਦੀਆਂ ਨੇ? ਹਾਂ, ਪੱਠਿਆਂ ਦੇ ਵਿੱਚ ਵੀ ਛੱਡ ਲਈਆਂ ਨੇ। ਪੱਠਿਆਂ ਦੇ ਵਿੱਚ ਵੀ ਛੱਡ ਲਈਆਂ ਨੇ। ਵੈਸੇ ਖੁਸ਼ ਕਿਸ ਤਰ੍ਹਾਂ ਜਾਂਦਾ ਹੈ ਜਾਨਵਰ? ਕਿਹੜੀ? ਉਸ ਤੇ ਅਸਲੇ ਬਾਹਰ ਫਿਰਦਾ ਹੀ ਰਹਿੰਦਾ ਹੈ। ਅੱਛਾ, ਕੀ ਸਮਝਦੇ ਹੋ ਕਿ ਬੱਕਰੀਆਂ ਪਾਲਣਾ ਆਸਾਨ ਹੈ ਜਾਂ ਭੇਡਾਂ ਪਾਲਣਾ ਆਸਾਨ ਹੈ? ਭੇਡਾਂ ਪਾਲਣਾ ਆਸਾਨ ਹੈ, ਬੱਕਰੀਆਂ ਔਖੀਆਂ ਨੇ। ਅੱਛਾ, ਬੱਕਰੀਆਂ ਔਖੀਆਂ ਨੇ। ਹਾਂ। ਭੇਡ ਦਾ ਬੱਚਾ ਕਿੰਨੀ ਦੇਰ ਬਾਅਦ ਤਿਆਰ ਹੁੰਦਾ? ਉਹ 6 ਮਹੀਨੇ ਦਾ ਲੱਗ ਜਾਂਦਾ ਕੁਰਬਾਨੀ ਤੇ। ਠੀਕ ਹੈ। ਇਹ ਸਾਲ ਦਾ ਤੇ 6 ਮਹੀਨੇ ਦਾ। ਠੀਕ ਹੈ। ਅੱਛਾ, ਇਹ ਬੱਕਰੀ ਜਲਦੀ ਗਰੋਥ ਕਰਦੀ? ਬੱਕਰੀ ਮਤਲਬ ਜਲਦੀ ਸਾਡੇ ਇਲਾਕੇ 'ਚ ਮੋਟੀ ਹੁੰਦੀ ਹੈ ਜਾਂ ਭੇਡ ਦਾ ਲੇਲਾ ਜਲਦੀ ਮੋਟਾ ਹੁੰਦਾ? पेड़ दा। ठीक है बुजुर्गो, बहुत मेहरबानी। अस्सलाम। बहुत बहुत शुक्रिया जी। अल्लाह पाक आपको जज़ाए खैर दे और अल्लाह पाक आपका और हम सब का हामी और नासिर हो। फ़ी अमानिल्लाह। अल्लाह हाफ़िज़। अस्सलामु अलैकुम व रहमतुल्लाहि व बरकातुहू। वालेकुम।